ਰੋਟਰੀ ਕਲੱਬ ਅੰਮ੍ਰਿਤਸਰ ਸਾਊਥ ਵੱਲੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਲਜ ਵੇਰਕਾ ਦੇ ਸਹਿਯੋਗ ਨਾਲ ਵਨ ਮਹੋਤਸਵ ਮਨਾਇਆ ਗਿਆ। IG ਕੁੰਵਰ ਵਿਜੇ ਪ੍ਰਤਾਪ ਸਿੰਘ ਮੁੱਖ ਮਹਿਮਾਨ ਸਨ ਅਤੇ ਉਹਨਾਂ ਇਸ ਮੌਕੇ ਤੇ ਬੂਟੇ ਲਗਾਏ। ਵਨ ਮਹੋਤਸਵ ਮਨਾਉਂਦਿਆਂ ਸਪੈਸ਼ਲ ਲੈਕਚਰ ਔਨ ਬੀ ਦੀ ਇੰਸਪੀਰੇਸ਼ਨ ਵਿਸ਼ੇ ਤੇ ਸੰਬੋਧਨ ਕੀਤਾ ਗਿਆ। ਲੋਕਾਂ ਨੂੰ ਵਾਤਾਵਰਨ ਸੰਭਾਲ ਬਾਰੇ ਜਾਗਰੂਕ ਕੀਤਾ ਗਿਆ। PDG ਉਪਕਾਰ ਸਿੰਘ ਸੇਠੀ, ਪ੍ਰਧਾਨ ਹਰਪ੍ਰੀਤ ਚਾਵਲਾ, ਡਾਕਟਰ ਹਰੀਸ਼ ਸ਼ਰਮਾ, SHO ਨੀਰਜ ਕੁਮਾਰ, ਡਾਕਟਰ ਤਰਨਜੀਤ ਸਿੰਘ, ਨਵਦੀਪ ਚਾਵਲਾ ਤੇ ਕਈ ਲੋਕ ਹਾਜ਼ਰ ਸਨ। ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ ਬਹੁਤ ਵੱਡਾ ਰੋਟਰੀ ਦਾ ਪ੍ਰੋਗਰਾਮ ਚੱਲਿਆ ਸੀ। ਬੜੀ ਵੱਡੀ ਡਰਾਈਵ ਸੀ, ਇੰਟਰਨੈਸ਼ਨਲ ਲੈਵਲ 'ਤੇ ਡਰਾਈਵ ਸੀ, ਜਿਹਦੇ ਵਿੱਚ ਮਿਲੀਅਨਸ ਐਂਡ ਮਿਲੀਅਨਸ ਆਫ ਡਾਲਰਸ ਖਰਚ ਹੋ ਗਏ ਸੀ ਰੋਟਰੀ ਦੇ। ਉਹ ਸੀ ਪਲਸ ਪੋਲੀਓ ਡਰਾਈਵ ਕਿ ਦੁਨੀਆ 'ਚੋਂ ਜਿਹੜੀ ਪੋਲੀਓ ਦੀ ਬਿਮਾਰੀ ਹੈ ਉਹਨੂੰ ਦੂਰ ਕਰਨ ਦੀ ਡਰਾਈਵ। ਇਨਵਾਇਰਮੈਂਟ ਬਹੁਤ ਹੀ ਜ਼ਰੂਰੀ ਚੀਜ਼ ਹੈ ਅਤੇ ਬੱਚਿਆਂ ਦੇ ਵਿੱਚ ਇਨਵਾਇਰਮੈਂਟ ਦੇ ਪ੍ਰਤੀ ਰੁਝਾਨ ਪੈਦਾ ਕਰਨਾ ਬਹੁਤ ਜ਼ਰੂਰੀ ਹੈ। ਅਸੀਂ ਗਲੋਬਲ ਲੈਵਲ 'ਤੇ ਇਸ ਸਮੱਸਿਆ ਤੋਂ ਗੁਜ਼ਰ ਰਹੇ ਹਾਂ। ਇਸ ਪ੍ਰੋਗਰਾਮ ਨੂੰ ਔਰਗਨਾਈਜ਼ ਕਰਨ ਦੇ ਵਿੱਚ ਰੋਟਰੀ ਕਲੱਬ ਸਾਊਥ ਨੇ ਕਾਫੀ ਯੋਗਦਾਨ ਕੀਤਾ ਹੈ। ਮੈਂ ਰੋਟਰੀ ਕਲੱਬ ਸਾਊਥ ਦਾ ਵੀ ਧੰਨਵਾਦੀ ਹਾਂ। ਠੀਕ ਹੈ, ਅਸੀਂ ਪਲਾਂਟੇਸ਼ਨ ਕਰ ਰਹੇ ਹਾਂ। ਪਲਾਂਟੇਸ਼ਨ ਦੇ ਨਾਲ ਇਨਵਾਇਰਮੈਂਟ ਹੈ, ਇਨਵਾਇਰਮੈਂਟ ਦੇ ਵਿੱਚ ਸੁਧਾਰ ਹੁੰਦਾ ਹੈ, ਪੋਲਿਊਸ਼ਨ ਥੋੜ੍ਹਾ ਸਾ ਘੱਟ ਜਾਂਦਾ ਹੈ। ਆਉਣ ਵਾਲੀ ਜਨਰੇਸ਼ਨ ਵਾਸਤੇ ਵੀ ਬਹੁਤ ਉਤਸ਼ਾਹ ਤੇ ਰੱਖਣਾ ਪੈਂਦਾ ਹੈ। ਇਸ ਕਰਕੇ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਡਿਵਲਪਮੈਂਟ ਅਤੇ ਇਨਵਾਇਰਮੈਂਟ ਪ੍ਰੋਟੈਕਸ਼ਨ ਇਹਦੇ ਵਿੱਚ ਇੱਕ ਤਾਲਮੇਲ ਹੋਣਾ ਚਾਹੀਦਾ ਹੈ। ਵੀ ਆਰ ਪ੍ਰਾਊਡ ਆਫ ਦੈਟ ਐਸੋਸੀਏਸ਼ਨ ਐਂਡ ਸਾਡੇ ਤੁਸੀਂ ਇੱਕ ਵਾਰੀ ਕਹਿਣ 'ਤੇ ਅੱਜ ਤੁਸੀਂ ਆਏ ਐਂਡ ਸਟੂਡੈਂਟਸ ਨੂੰ ਅੱਜ ਮੌਕਾ ਦਿੱਤਾ। ਐਂਡ ਆਈ ਐਮ ਸ਼ੋਰ ਕਿ ਅਗਰ ਅਸੀਂ ਇਹਨਾਂ ਬੱਚਿਆਂ 'ਚੋਂ ਇੱਕ ਵੀ ਬੱਚਾ ਅਗਰ ਇੰਸਪਾਇਰ ਹੋ ਕੇ ਉਹ ਗੱਲ ਨੂੰ ਪਕੜ ਲੈਂਦਾ ਤਾਂ ਸਾਡਾ ਅੱਜ ਦਾ ਪਰਪਸ ਜਿਹੜਾ ਉਹ ਕਾਮਯਾਬ ਰਹੇਗਾ। ਫਰੈਂਡਸ, ਮੈਂ ਦੂਸਰੀ ਗੱਲ ਕਹਿ ਕਰ ਦੇਵਾਂ ਕਿ ਜਦੋਂ ਅਸੀਂ ਇਹ ਥੀਮ ਹੈਗੀ ਬੀ ਐਨ ਇੰਸਪੀਰੇਸ਼ਨ, ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਕਿ ਸਾਨੂੰ ਗੱਲ ਕੀਤੀ ਕਿ ਅਸੀਂ ਟ੍ਰੀ ਪਲਾਂਟੇਸ਼ਨ ਦੀ ਗੱਲ ਕਰ ਰਹੇ ਹਾਂ, ਇਨਵਾਇਰਮੈਂਟ ਪੋਲਿਊਸ਼ਨ ਦੀ ਗੱਲ ਕਰ ਰਹੇ ਹਾਂ, ਸਿਮਿਲਰਲੀ ਉਹਨਾਂ ਸੁਸਾਇਟੀ ਦੀ ਪੋਲਿਊਸ਼ਨ ਦੀ ਵੀ ਗੱਲ ਕੀਤੀ ਹੈ। ਅਤੇ ਉਹਦੇ ਵਿੱਚ ਇਟ ਇਜ਼ ਟਾਈਮ ਦੈਟ ਵੀ ਆਲ ਕੈਨ ਬੀ ਇੰਸਪੀਰੇਸ਼ਨ ਟੂ ਈਚ ਅਦਰ। ਅਸੀਂ ਦੇਖੋ, ਜ਼ਰੂਰੀ ਨਹੀਂ ਹੈ ਕਿ ਮੈਂ ਇੱਕ, ਠੀਕ ਹੈ ਅਸੀਂ ਆਪਣੇ ਟੀਚਰ ਤੋਂ ਇੰਸਪੀਰੇਸ਼ਨ ਲੈਂਦੇ ਹਾਂ, ਪੇਰੈਂਟਸ ਤੋਂ ਲੈਂਦੇ ਹਾਂ, ਪਰ ਅਸੀਂ ਆਪਣੇ ਇੱਕ ਦੂਜੇ ਤੋਂ ਵੀ ਇੰਸਪੀਰੇਸ਼ਨ ਲੈ ਸਕਦੇ ਹਾਂ।